चैप्टर का नाम है पृथ्वी सूरज परिवार का अंग। फस्ट क्वेश्चन, तारियां के समूह नूं की कहा जाता है? आंसर तारामंडल। नैक्सट क्वेश्चन, सूरज परिवार विच किन्ने ग्रह हैं? सूरज परिवार विच 8 ग्रह हैं। सूरज तो इन्हों का सीकुएंस है बुध शुक्र पृथ्वी मंगल बृहस्पति शनि अरुण वरुण। नैक्सट क्वेश्चन, धरती अपने धुरे दुआले किहड़ी दिशा वल घूमती है? आंसर पश्चिम तो पूर्व वल घूमती है। नैक्सट क्वेश्चन, किहड़ी कल्पित रेखा धरती नूं दो बराबर भागों विच वंडदी है? आंसर भूमध रेखा। नैक्सट क्वेश्चन, जदों धरती सूरज ते चन्न दे विचकार आ जाती है तां उस वेले किहड़ा ग्रहण लगता है? आंसर चन्न ग्रहण लगता है। नैक्सट, सूरज दे सब तो नेड़ले ग्रह दा नां दसो? आंसर बुध। नैक्सट क्वेश्चन, आकाश गंगा दा हिस्सा जेड़ा 8 ग्रहां अते सूरज तो बनिया है उसनू की आखदे हन? आंसर शोर मंडल जां सूरजी परिवार। नैक्सट, धरती दे उपग्रह दा नां दसो? धरती दा इको एक उपग्रह है चन। नैक्सट क्वेश्चन, सूरज ग्रहां अते उपग्रहां दी खिच शक्ति नूं की आखदे हन? आंसर गुरता शक्ति। नैक्सट साडा चैप्टर हैगा है ग्लोब धरती दा मॉडल। फस्ट क्वेश्चन, धरती नूं पूरा वेखण अते परखण लई जो धरती दा मॉडल बनिया है उसनू की कहा जाता है? उसनू ग्लोब कहा जाता है। नैक्सट, ग्लोब दे उपरले अते हेठले चपटे जे सिरिया नूं की नां दित्ते जांदे हन? उहनां नूं उत्तरी अते दक्षिणी ध्रुव कहा जाता है। मन लो आह साडी धरती है अंडाकार, ठीक है, इस दे उत्तरी अते दक्षिणी जिहड़े सिरे ने उहनां नूं ही उत्तरी ध्रुव अते दक्षिणी ध्रुव कहा जाता है। नैक्सट, धरत गोले दे अद्धे भाग नूं की आखदे हन? उस नूं आखदे हन अर्ध गोला। नैक्सट, 0 डिग्री लंबकार नूं की नां दित्ता गया है? 0 डिग्री लंबकार भाव मुख मध्यान रेखा जां 0 डिग्री रेखा जां भूमध रेखा। नैक्सट, 0 तो 23 सही 1/2 डिग्री उत्तर विच खिची अक्षांश रेखा नूं की कहिंदे हन? उस नूं कहिंदे हन करक रेखा। जिवें आ साडी धरती है अते इस दे मध्य विचों जिहड़ी गुजरती है रेखा वह है 0 डिग्री, ठीक है। इस दे उत्तर उत्ते जिहड़ी उत्तर वल जिहड़ी 23 सही 1/2 डिग्री जिहड़ी रेखा है उसनू करक रेखा कहिंदे हन अते जिहड़ी 23 सही 1/2 दक्षण वल खिंची गई रेखा नू मकर रेखा कहिंदे हन। नैक्सट क्वेश्चन, 0 तो 23 सही 1/2 डिग्री दक्षण विच खिंची गई अक्षांश रेखा नू की कहिंदे हन? आंसर है मक्का रेखा कहिंदे हन। नैक्सट क्वेश्चन, ज्यों ज्यों भूमध रेखा तो दूर जाइए तां तापमान वधदा है जां घटदा है? तां आंसर है घटदा है। किवें? क्योंकि भूमध रेखा साडे धरती दे विचों विचकार दी रेखा है अते इह ओह रेखा है जिस उत्ते सूरज सार पर चमकदा है, ठीक है। तो ज्यों ही इस तों असीं दूर जाने हाँ तां तापमान घटदा है। नैक्सट क्वेश्चन, ਕਿਹੜੀਆਂ ਰੇਖਾਵਾਂ ਤਾਪਖੰਡ ਬਣਾਉਣ ਵਿੱਚ ਸਹਾਇਤਾ ਕਰਦੀਆਂ ਹਨ? ਆਂਸਰ ਹੈ ਅਕਸ਼ਾਂਸ਼ ਰੇਖਾਵਾਂ ਭਾਵ ਲੇਟਵੀਆਂ ਰੇਖਾਵਾਂ ਜਿਹੜੀਆਂ ਨੇ ਉਹ ਤਾਪਖੰਡ ਬਣਾਉਣ ਵਿੱਚ ਸਹਾਇਤਾ ਕਰਦੀਆਂ ਹਨ। ਨੈਕਸਟ ਕੁਐਸਚਨ, ਮੁੱਖ ਮਧਿਆਨ ਰੇਖਾ ਇੰਗਲੈਂਡ ਦੇ ਕਿਹੜੇ ਸ਼ਹਿਰ ਕੋਲੋਂ ਲੰਘਦੀ ਹੈ? ਮੁੱਖ ਮਧਿਆਨ ਰੇਖਾ ਇੰਗਲੈਂਡ ਦੇ ਲੰਡਨ ਸ਼ਹਿਰ ਕੋਲੋਂ ਲੰਘਦੀ ਹੈ। ਨੈਕਸਟ ਕੁਐਸਚਨ, ਭਾਰਤ ਵਿੱਚ ਕਿਹੜੇ ਦੇਸ਼ਾਂਤਰ ਦੇ ਸਮੇਂ ਨੂੰ ਭਾਰਤੀ ਪ੍ਰਮਾਣਿਕ ਸਮਾਂ ਮੰਨਿਆ ਗਿਆ ਹੈ? ਉਹ ਹੈ ਜੀ 82.5 ਡਿਗਰੀ ਪੂਰਬੀ ਦੇਸ਼ਾਂਤਰ। ਨੈਕਸਟ ਚੈਪਟਰ ਹੈਗਾ ਧਰਤੀ ਦੀਆਂ ਗਤੀਆਂ। ਫਸਟ ਕੁਐਸਚਨ ਹੈ, ਧਰਤੀ ਆਪਣੇ ਧੁਰੇ ਦੁਆਲੇ ਕਿਸ ਦਿਸ਼ਾ ਵੱਲ ਘੁੰਮਦੀ ਹੈ? ਆਂਸਰ ਹੈ ਪੱਛਮ ਤੋਂ ਪੂਰਬ ਵੱਲ। ਨੈਕਸਟ ਕੁਐਸਚਨ, ਧਰਤੀ ਆਪਣੇ ਧੁਰੇ ਦੁਆਲੇ ਪੱਛਮ ਤੋਂ ਪੂਰਬ ਵੱਲ 24 ਘੰਟਿਆਂ ਵਿੱਚ 1 ਚੱਕਰ ਕੱਟਦੀ ਹੈ। ਧਰਤੀ ਦੀ ਇਸ ਗਤੀ ਨੂੰ ਕੀ ਕਿਹਾ ਜਾਂਦਾ ਹੈ? ਇਸ ਨੂੰ ਦੈਨਿਕ ਗਤੀ ਕਿਹਾ ਜਾਂਦਾ ਹੈ। ਇਸ ਗਤੀ ਕਾਰਨ ਹੀ ਦਿਨ ਅਤੇ ਰਾਤ ਬਣਦੇ ਹਨ। ਨੈਕਸਟ ਕੁਐਸਚਨ, ਸੂਰਜ ਦੀ ਧਰਤੀ ਤੋਂ ਦੂਰੀ ਕਿੰਨੀ ਹੈ? ਸੂਰਜ ਦੀ ਧਰਤੀ ਤੋਂ ਦੂਰੀ 15 ਕਰੋੜ ਕਿਲੋਮੀਟਰ ਹੈ। ਨੈਕਸਟ ਕੁਐਸਚਨ, ਸਾਲ 2016 ਤੋਂ ਬਾਅਦ ਅਗਲਾ ਲੀਪ ਵਰ੍ਹਾ ਕਿਹੜਾ ਹੋਵੇਗਾ? ਜਦੋਂ ਵੀ ਅਸੀਂ ਲੀਪ ਵਰ੍ਹਾ ਵੇਖਣਾ ਹੋਵੇ ਤਾਂ ਲੀਪ ਵਰ੍ਹਾ ਹਰ 4 ਸਾਲ ਬਾਅਦ ਆਉਂਦਾ ਹੈ। ਜੇਕਰ 2016 ਲੀਪ ਈਅਰ ਹੈਗਾ ਹੈ ਤਾਂ ਇਸ ਵਿੱਚ 4 ਐਡ ਕਰਨ 'ਤੇ 2020 ਅਗਲਾ ਲੀਪ ਈਅਰ ਹੋਵੇਗਾ।
ਨੈਕਸਟ ਕੁਐਸਚਨ 22 ਦਸੰਬਰ ਨੂੰ ਸੂਰਜ ਦੀਆਂ ਕਿਰਨਾਂ ਕਿਹੜੀ ਰੇਖਾ 'ਤੇ ਪੈਂਦੀਆਂ ਹਨ? ਆਨਸਰ ਹੈ ਮੱਕਾ ਰੇਖਾ 'ਤੇ। ਅਤੇ 21 ਜੂਨ ਨੂੰ ਸੂਰਜ ਦੀਆਂ ਕਿਰਨਾਂ ਕਰਕ ਰੇਖਾ 'ਤੇ ਸਿੱਧੀਆਂ ਪੈਂਦੀਆਂ ਹਨ। ਨੈਕਸਟ ਕੁਐਸਚਨ ਕਿਹੜੇ ਖੇਤਰਾਂ ਵਿੱਚ 6 ਮਹੀਨੇ ਦਾ ਦਿਨ ਅਤੇ 6 ਮਹੀਨੇ ਦੀ ਰਾਤ ਹੁੰਦੀ ਹੈ? ਤਾਂ ਉਹ ਹੈ ਜੀ ਧਰੂਵੀ ਖੇਤਰਾਂ ਵਿੱਚ, ਭਾਵ ਉੱਤਰੀ ਧਰੂਵ ਅਤੇ ਦੱਖਣੀ ਧਰੂਵ ਵਿੱਚ 6 ਮਹੀਨੇ ਦਾ ਦਿਨ ਅਤੇ 6 ਮਹੀਨੇ ਦੀ ਰਾਤ ਹੁੰਦੀ ਹੈ। ਨੈਕਸਟ ਕੁਐਸਚਨ ਦਿਨ ਅਤੇ ਰਾਤ ਧਰਤੀ ਦੀ ਕਿਹੜੀ ਗਤੀ ਕਾਰਨ ਬਣਦੇ ਹਨ? ਉਹ ਬਣਦੇ ਹਨ ਦੈਨਿਕ ਗਤੀ ਕਾਰਨ। ਨੈਕਸਟ ਰੁੱਤਾਂ ਵਿੱਚ ਤਬਦੀਲੀ ਧਰਤੀ ਦੀ ਕਿਹੜੀ ਗਤੀ ਕਾਰਨ ਹੁੰਦੀ ਹੈ? ਆਨਸਰ ਵਾਰਸ਼ਿਕ ਗਤੀ ਕਾਰਨ ਹੁੰਦੀ ਹੈ। ਨੈਕਸਟ ਚੈਪਟਰ ਨਕਸ਼ੇ। ਫਸਟ ਕੁਐਸਚਨ ਗਲੋਬ ਕਿਸ ਨੂੰ ਆਖਦੇ ਹਨ? ਆਨਸਰ ਧਰਤੀ ਦੀ ਹੂ ਬਹੁ ਪ੍ਰਤੀਕ ਜਾਂ ਮਾਡਲ ਨੂੰ ਗਲੋਬ ਕਿਹਾ ਜਾਂਦਾ ਹੈ। ਨੈਕਸਟ ਕਿਹੜੇ ਨਕਸ਼ੇ ਕਿਸੇ ਵੀ ਦੇਸ਼ ਦੇ ਪਹਾੜ, ਪਠਾਰ ਅਤੇ ਮੈਦਾਨਾਂ ਬਾਰੇ ਜਾਣਕਾਰੀ ਦਿੰਦੇ ਹਨ? ਆਨਸਰ ਭੌਤਿਕ ਨਕਸ਼ੇ ਜਾਂ ਫਿਜ਼ੀਕਲ ਮੈਪ। ਨੈਕਸਟ ਕਿਹੜੇ ਨਕਸ਼ੇ ਸੱਭਿਆਚਾਰ ਦਾ ਵਿਸਥਾਰ, ਮਹੱਤਵਪੂਰਨ ਯਾਤਰਾਵਾਂ ਅਤੇ ਲੜਾਈਆਂ ਦਾ ਅਧਿਐਨ ਕਰਨ ਲਈ ਵਰਤੇ ਜਾਂਦੇ ਹਨ? ਆਨਸਰ ਹਨ ਇਤਿਹਾਸਿਕ ਮੈਪ। ਨੈਕਸਟ ਨਕਸ਼ੇ ਦੇ 3 ਜ਼ਰੂਰੀ ਤੱਤ ਦੱਸੋ, ਦੂਰੀ, ਦਿਸ਼ਾ ਅਤੇ ਪ੍ਰਮਾਣਿਕ ਚਿੰਨ੍ਹ। ਨੈਕਸਟ ਨਕਸ਼ੇ ਵਿੱਚ ਦਿਸ਼ਾਵਾਂ ਕਿਸ ਨਿਸ਼ਾਨ ਨਾਲ ਦਿਖਾਈਆਂ ਜਾਂਦੀਆਂ ਹਨ? ਆਨਸਰ ਹੈ ਤੀਰ ਦੇ ਨਿਸ਼ਾਨ ਨਾਲ ਦਿਖਾਈਆਂ ਜਾਂਦੀਆਂ ਹਨ। ਨੈਕਸਟ 4 ਦਿਸ਼ਾਵਾਂ ਦੇ ਨਾਂ ਦੱਸੋ, ਉੱਤਰ, ਦੱਖਣ, ਪੂਰਬ ਅਤੇ ਪੱਛਮ। ਨੈਕਸਟ ਭਾਰਤ ਵਿੱਚ ਨਕਸ਼ੇ ਕਿਸ ਵਿਭਾਗ ਦੁਆਰਾ ਬਣਾਏ ਜਾਂਦੇ ਹਨ? ਆਨਸਰ ਹੈ ਸਰਵੇਖਣ ਵਿਭਾਗ ਦੁਆਰਾ ਭਾਰਤ ਵਿੱਚ ਨਕਸ਼ੇ ਬਣਾਏ ਜਾਂਦੇ ਹਨ। ਨੈਕਸਟ ਕੁਐਸਚਨ ਮਹਾਂਸਾਗਰਾਂ ਨੂੰ ਕਿਸ ਰੰਗ ਨਾਲ ਦਰਸਾਇਆ ਜਾਂਦਾ ਹੈ? ਤਾਂ ਮਹਾਂਸਾਗਰਾਂ ਨੂੰ ਨੀਲੇ ਰੰਗ ਨਾਲ ਦਰਸਾਇਆ ਜਾਂਦਾ ਹੈ। ਨੈਕਸਟ ਨਕਸ਼ਾ ਕੀ ਹੈ? ਨਕਸ਼ਾ ਪੂਰੀ ਧਰਤੀ ਜਾਂ ਕੁਝ ਭਾਗ ਦਾ ਪੈਮਾਨੇ ਅਨੁਸਾਰ ਪੱਧਰੀ ਸਤਹ 'ਤੇ ਖਿੱਚਿਆ ਹੋਇਆ ਰੂਪ ਹੈ। ਨੈਕਸਟ ਕੁਐਸਚਨ ਨਕਸ਼ੇ ਵਿੱਚ ਮੈਦਾਨਾਂ ਨੂੰ ਕਿਸ ਰੰਗ ਨਾਲ ਦਰਸਾਇਆ ਜਾਂਦਾ ਹੈ? ਆਨਸਰ ਹਰੇ ਰੰਗ ਨਾਲ ਦਰਸਾਇਆ ਜਾਂਦਾ ਹੈ। ਨੈਕਸਟ ਚੈਪਟਰ ਹੈ ਧਰਤੀ ਦੇ ਪਰਿਮੰਡਲ। ਫਸਟ ਕੁਐਸਚਨ ਸੰਸਾਰ ਦੀ ਸਭ ਤੋਂ ਉੱਚੀ ਚੋਟੀ ਦਾ ਨਾਂ ਦੱਸੋ। ਸੰਸਾਰ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਹੈ, ਜਿਸ ਦੀ ਲੰਬਾਈ 8848 ਮੀਟਰ ਹੈ ਅਤੇ ਇਹ ਨੇਪਾਲ ਵਿੱਚ ਸਥਿਤ ਹੈ। ਨੈਕਸਟ ਕੁਐਸਚਨ ਸੰਸਾਰ ਦੀ ਸਭ ਤੋਂ ਨੀਵੀਂ ਖਾਈ ਦਾ ਨਾਂ ਦੱਸੋ। ਆਨਸਰ ਹੈ ਮੇਰੀਨਾ ਖਾਈ, ਜਿਹੜੀ ਕਿ 10,911 ਮੀਟਰ ਡੂੰਘੀ ਹੈ। ਨੈਕਸਟ ਕੁਐਸਚਨ ਭੂ ਰੂਪਾਂ ਨੂੰ ਕਿਹੜੇ 3 ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਨਾਂ ਦੱਸੋ। ਆਨਸਰ ਪਹਾੜ, ਪਠਾਰ ਅਤੇ ਮੈਦਾਨ। ਨੈਕਸਟ ਕੁਐਸਚਨ ਏਸ਼ੀਆ ਦੀ ਸਭ ਤੋਂ ਪ੍ਰਸਿੱਧ ਪਰਬਤ ਸ਼੍ਰੇਣੀ ਦਾ ਨਾਂ ਦੱਸੋ। ਉਹ ਹੈ ਜੀ ਹਿਮਾਲਿਆ ਪਰਬਤ ਸ਼੍ਰੇਣੀ। ਨੈਕਸਟ ਕੁਐਸਚਨ ਸੰਸਾਰ ਵਿੱਚ ਕੁੱਲ ਕਿੰਨੇ ਮਹਾਂਦੀਪ ਹਨ? ਕੁੱਲ 7 ਮਹਾਂਦੀਪ ਹਨ। ਕਿਹੜੇ ਕਿਹੜੇ? ਇੱਕ ਤਾਂ ਏਸ਼ੀਆ, ਯੂਰੋਪ, ਅਫਰੀਕਾ, ਉੱਤਰੀ ਅਮੈਰੀਕਾ, ਦੱਖਣੀ ਅਮੈਰੀਕਾ, ਆਸਟ੍ਰੇਲੀਆ ਅਤੇ ਅੰਟਾਰਕਟਿਕਾ। ਨੈਕਸਟ ਕੁਐਸਚਨ ਸੰਸਾਰ ਦਾ ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ? ਸੰਸਾਰ ਦਾ ਸਭ ਤੋਂ ਵੱਡਾ ਮਹਾਂਦੀਪ ਏਸ਼ੀਆ ਮਹਾਂਦੀਪ ਹੈ। ਨੈਕਸਟ ਕੁਐਸਚਨ ਸੰਸਾਰ ਦੇ ਸਭ ਤੋਂ ਛੋਟੇ ਮਹਾਂਦੀਪ ਦਾ ਨਾਂ ਦੱਸੋ। ਸਭ ਤੋਂ ਛੋਟਾ ਮਹਾਂਦੀਪ ਆਸਟ੍ਰੇਲੀਆ ਮਹਾਂਦੀਪ ਹੈ। ਨੈਕਸਟ ਕੁਐਸਚਨ ਉਸ ਮਹਾਂਦੀਪ ਦਾ ਨਾਂ ਦੱਸੋ ਜਿਸ ਵਿਚਕਾਰੋਂ ਭੂਮਧ ਰੇਖਾ ਗੁਜ਼ਰਦੀ ਹੈ। ਆਨਸਰ ਹੈ ਅਫਰੀਕਾ ਮਹਾਂਦੀਪ। ਨੈਕਸਟ ਸੰਸਾਰ ਦਾ ਸਭ ਤੋਂ ਵੱਡਾ ਦੇਸ਼ ਕਿਹੜਾ ਹੈ ਖੇਤਰਫਲ ਦੇ ਪੱਖੋਂ? ਆਨਸਰ ਹੈ ਰੂਸ। ਨੈਕਸਟ ਸੰਸਾਰ ਦੇ ਸਭ ਤੋਂ ਛੋਟੇ ਦੇਸ਼ ਦਾ ਨਾਂ ਦੱਸੋ। ਛੋਟੇ ਦੇਸ਼ ਦਾ ਨਾਂ ਹੈ ਜੀ ਵੈਟੀਕਨ ਸਿਟੀ। ਆਹ ਇੰਨਾ ਛੋਟਾ ਹੈ ਕਿ ਇੱਕ ਦੇਸ਼ ਹੈ ਇਟਲੀ, ਇਟਲੀ ਦੀ ਜਿਹੜੀ ਕੈਪੀਟਲ ਹੈ, ਰਾਜਧਾਨੀ ਹੈ, ਉਹ ਹੈ ਰੋਮ ਅਤੇ ਇਹ ਰੋਮ ਦੇ ਅੰਦਰ ਵਸਿਆ ਹੋਇਆ ਹੈ, ਇਸ ਕਰਕੇ ਇਹ ਸਭ ਤੋਂ ਛੋਟਾ ਦੇਸ਼ ਹੈ। ਨੈਕਸਟ ਕੁਐਸਚਨ ਧਰਤੀ ਦੇ ਕੁੱਲ ਕਿੰਨੇ ਮਹਾਂਸਾਗਰ ਹਨ? ਆਨਸਰ ਹੈ 4, ਸ਼ਾਂਤ ਮਹਾਂਸਾਗਰ, ਅੰਧ ਮਹਾਂਸਾਗਰ, ਹਿੰਦ ਮਹਾਂਸਾਗਰ ਅਤੇ ਆਰਕਟਿਕ ਮਹਾਂਸਾਗਰ। ਸਭ ਤੋਂ ਵੱਡਾ ਮਹਾਂਸਾਗਰ ਕਿਹੜਾ ਹੈ? ਸ਼ਾਂਤ ਮਹਾਂਸਾਗਰ। ਨੈਕਸਟ ਸੰਸਾਰ ਦਾ ਸਭ ਤੋਂ ਛੋਟਾ ਮਹਾਂਸਾਗਰ ਕਿਹੜਾ ਹੈ? ਆਨਸਰ ਹੈ ਆਰਕਟਿਕ ਮਹਾਂਸਾਗਰ। ਸਾਡਾ ਨੈਕਸਟ ਚੈਪਟਰ ਹੈਗਾ ਜਿਹੜਾ, ਉਹ ਹੈ ਸਾਡਾ ਭਾਰਤ ਸੰਸਾਰ ਵਿੱਚ। ਫਸਟ ਕੁਐਸਚਨ ਭਾਰਤ ਦਾ ਖੇਤਰਫਲ ਪੱਖੋਂ ਸੰਸਾਰ ਵਿੱਚ ਕਿਹੜਾ ਸਥਾਨ ਹੈ? ਆਨਸਰ 7ਵਾਂ। ਅਤੇ ਸੰਸਾਰ ਵਿੱਚ ਪਹਿਲਾ ਸਥਾਨ ਕਿਹੜਾ ਹੈ ਖੇਤਰਫਲ ਦੇ ਪੱਖੋਂ ਕਿਹੜੇ ਦੇਸ਼ ਦਾ? ਉਹ ਹੈ ਜੀ ਰੂਸ। ਰੂਸ ਦਾ ਪਹਿਲਾ ਸਥਾਨ ਹੈਗਾ, ਦੂਜਾ ਕਨੇਡਾ ਦਾ, ਤੀਜਾ ਅਮੈਰੀਕਾ ਦਾ, ਇਸੇ ਤਰ੍ਹਾਂ। ਅਤੇ 7ਵਾਂ ਸਾਡਾ ਭਾਰਤ। ਨੈਕਸਟ ਜਨਸੰਖਿਆ ਪੱਖੋਂ ਭਾਰਤ ਦਾ ਸੰਸਾਰ ਵਿੱਚ ਕਿਹੜਾ ਸਥਾਨ ਹੈ?
ਉਹ ਸੀਗਾ ਖੇਤਰਫਲ ਪੱਖੋਂ, ਅਤੇ ਆਇਆ ਜਨਸੰਖਿਆ ਪੱਖੋਂ। ਜਨਸੰਖਿਆ ਪੱਖੋਂ ਸਾਡਾ ਦੂਸਰਾ ਸਥਾਨ ਹੈ, ਅਤੇ ਪਹਿਲਾ ਸਥਾਨ ਕਿਸਦਾ? ਚੀਨ ਦਾ। ਨੈਕਸਟ, ਉਸ ਰੇਖਾ ਦਾ ਨਾਂ ਦੱਸੋ ਜੋ ਭਾਰਤ ਨੂੰ ਦੋ ਬਰਾਬਰ ਭਾਗਾਂ ਵਿੱਚ ਵੰਡਦੀ ਹੈ, ਉਹ ਹੈ ਕਰਕ ਰੇਖਾ। ਅਤੇ ਇਹ ਕਰਕ ਰੇਖਾ ਸਾਡੇ ਭਾਰਤ ਦੇ ਵਿੱਚੋਂ ਵਿਚਕਾਰ ਦੀ ਲੰਘਦੀ ਹੈ ਅਤੇ 8 ਸਟੇਟਾਂ ਨੂੰ ਕਰੋਸ ਕਰਦੀ ਹੈ। ਨੈਕਸਟ, ਕਸ਼ਮੀਰ ਤੋਂ ਕੰਨਿਆਕੁਮਾਰੀ ਤੱਕ ਦੀ ਦੂਰੀ ਦੱਸੋ। ਆਨਸਰ, ਲਗਭਗ 3214 ਕਿਲੋਮੀਟਰ। ਨੈਕਸਟ ਕੁਐਸਚਨ, ਭਾਰਤ ਵਿੱਚ ਸੂਰਜ ਸਭ ਤੋਂ ਪਹਿਲਾਂ ਕਿਸ ਰਾਜ ਵਿੱਚ ਨਿਕਲਦਾ ਹੈ? ਤਾਂ ਸੂਰਜ ਅਰੁਣਾਚਲ ਪ੍ਰਦੇਸ਼ ਵਿੱਚ ਨਿਕਲਦਾ ਹੈ ਸਭ ਤੋਂ ਪਹਿਲਾਂ। ਨੈਕਸਟ, ਭਾਰਤ ਦੇ ਕੋਈ 5 ਗੁਆਂਢੀ ਦੇਸ਼ਾਂ ਦੇ ਨਾਂ ਦੱਸੋ। ਪਾਕਿਸਤਾਨ, ਚੀਨ, ਬੰਗਲਾਦੇਸ਼, ਸ਼੍ਰੀਲੰਕਾ ਅਤੇ ਨੇਪਾਲ। ਨੈਕਸਟ, ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡੇ ਅਤੇ ਛੋਟੇ ਰਾਜਾਂ ਦੇ ਨਾਂ ਦੱਸੋ। ਆਨਸਰ ਹੈ, ਰਾਜਸਥਾਨ ਸਭ ਤੋਂ ਵੱਡਾ ਅਤੇ ਗੋਆ ਸਭ ਤੋਂ ਛੋਟਾ ਰਾਜ ਹੈ। ਅਗਲਾ ਕੁਐਸਚਨ, ਭਾਰਤ ਦੀ ਰਾਜਧਾਨੀ ਦਾ ਨਾਂ ਦੱਸੋ। ਆਨਸਰ, ਨਵੀਂ ਦਿੱਲੀ। ਨੈਕਸਟ ਕੁਐਸਚਨ, ਭਾਰਤ ਵਿੱਚ ਸਥਿਤ ਮਾਰੂਥਲ ਦਾ ਨਾਂ ਦੱਸੋ। ਆਨਸਰ, ਥਾਰ ਮਾਰੂਥਲ ਕਿੱਥੇ ਹੈ ਜੀ? ਰਾਜਸਥਾਨ ਵਿੱਚ। ਨੈਕਸਟ ਕੁਐਸਚਨ, ਭਾਰਤ ਦੀ ਦੱਖਣੀ ਸੀਮਾ ਬਿੰਦੂ ਦਾ ਨਾਂ ਦੱਸੋ। ਇੰਦਰਾ ਪੁਆਇੰਟ, ਇਹ ਹੈ ਜੀ ਗ੍ਰੇਟ ਨਿਕੋਬਾਰ ਵਿੱਚ ਸਥਿਤ। ਨੈਕਸਟ ਕੁਐਸਚਨ, ਭਾਰਤ ਵਿੱਚ ਤਾਪਮਾਨ ਅਤੇ ਮਾਨਸੂਨ ਦੀ ਭਿੰਨਤਾ ਦੇ ਆਧਾਰ 'ਤੇ ਕਿੰਨੀਆਂ ਰੁੱਤਾਂ ਪਾਈਆਂ ਜਾਂਦੀਆਂ ਹਨ? ਨਾਂ ਦੱਸੋ। ਆਨਸਰ ਹੈ, 4 ਰੁੱਤਾਂ, ਸਰਦੀ ਦੀ ਰੁੱਤ, ਗਰਮੀ ਦੀ ਰੁੱਤ, ਮਾਨਸੂਨ ਰੁੱਤ ਅਤੇ ਪਰਤ ਦੀ ਮਾਨਸੂਨ ਦੀ ਰੁੱਤ। ਨੈਕਸਟ ਕੁਐਸਚਨ, ਭਾਰਤ ਵਿੱਚ ਗਰਮੀ ਦੀ ਰੁੱਤ ਦੌਰਾਨ ਸੂਰਜ ਦੀਆਂ ਕਿਰਨਾਂ ਕਿਸ ਰੇਖਾ 'ਤੇ ਲਗਭਗ ਸਿੱਧੀਆਂ ਪੈਂਦੀਆਂ ਹਨ? ਆਨਸਰ ਹੈ, ਕਰਕ ਰੇਖਾ। ਨੈਕਸਟ, ਭਾਰਤ ਦੀ ਬਨਸਪਤੀ ਨੂੰ ਮੁੱਖ ਤੌਰ 'ਤੇ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਆਨਸਰ ਹੈ, 5 ਭਾਗਾਂ ਵਿੱਚ ਵੰਡਿਆ ਗਿਆ ਹੈ। ਨੈਕਸਟ ਕੁਐਸਚਨ, ਊਸ਼ਣ ਸਦਾ ਬਹਾਰ ਵਣਾਂ ਦੀਆਂ ਪ੍ਰਮੁੱਖ ਰੁੱਖਾਂ ਦੀਆਂ ਵੰਨਗੀਆਂ ਦੇ ਨਾਂ ਦੱਸੋ। ਆਨਸਰ ਹੈ, ਮਹਾਗਨੀ, ਰੋਜ਼ਵੁੱਡ ਅਤੇ ਬਾਂਸ। ਪੁੱਛਿਆ ਕੀ ਗਿਆ ਹੈ ਕਿ ਜਿਹੜੇ ਸਦਾ ਬਹਾਰ ਵਣ ਨੇ ਉਹਨਾਂ ਵਿੱਚ ਕਿਹੋ ਜਿਹੇ ਰੁੱਖ ਪਾਏ ਜਾਂਦੇ ਹਨ? ਤਾਂ ਉਹਨਾਂ ਵਿੱਚ ਮਹਾਗਨੀ, ਰੋਜ਼ਵੁੱਡ ਅਤੇ ਬਾਂਸ ਜਿਹੇ ਰੁੱਖ ਪਾਏ ਜਾਂਦੇ ਹਨ। ਨੈਕਸਟ ਕੁਐਸਚਨ, ਸੁਚੱਜੇ ਪ੍ਰਸਥਿਤੀ ਸੰਤੁਲਨ ਨੂੰ ਬਣਾਈ ਰੱਖਣ ਲਈ ਕਿੰਨਾ ਹਿੱਸਾ ਜੰਗਲਾਂ ਹੇਠ ਹੋਣਾ ਚਾਹੀਦਾ ਹੈ? ਤਾਂ ਉਹ ਹੈ ਜੀ, 1/3 ਹਿੱਸਾ ਜੰਗਲਾਂ ਹੇਠ ਹੋਣਾ ਚਾਹੀਦਾ ਹੈ। ਨੈਕਸਟ ਕੁਐਸਚਨ, ਜੰਗਲ ਖੋਜ ਸੰਸਥਾਵਾਂ ਭਾਰਤ ਵਿੱਚ ਕਿੱਥੇ ਕਿੱਥੇ ਹਨ? ਆਨਸਰ ਹੈ, ਦੇਹਰਾਦੂਨ ਅਤੇ ਕੋਇੰਬਟੂਰ। ਨੈਕਸਟ ਕੁਐਸਚਨ, ਭਾਰਤ ਦੇ ਰਾਸ਼ਟਰੀ ਪੰਛੀ ਦਾ ਨਾਂ ਦੱਸੋ। ਉਹ ਹੈ ਜੀ, ਮੋਰ। ਨੈਕਸਟ ਕੁਐਸਚਨ, ਜੰਗਲੀ ਜੀਵ ਹਫ਼ਤਾ ਹਰ ਸਾਲ ਕਿਸ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਨੈਕਸਟ ਕੁਐਸਚਨ, ਡੇਲਟਾ ਦੇ ਸੁੰਦਰਬਨਾਂ ਵਿੱਚ ਮਿਲਣ ਵਾਲੀ ਬਨਸਪਤੀ ਦਾ ਨਾਂ ਦੱਸੋ। ਉਹ ਹੈ ਜੀ, ਜਵਾਰੀ ਬਨਸਪਤੀ। ਜਵਾਰੀ ਬਨਸਪਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਆਹ ਕੋਈ ਪੌਦਾ ਹੈ ਅਤੇ ਇਸ ਦੀਆਂ ਜੜ੍ਹਾਂ ਜ਼ਿਆਦਾ ਅੰਦਰ ਤੱਕ ਨਾ ਜਾ ਕੇ ਉਹ ਫਿਰ ਵਾਪਸ ਉੱਤੇ ਵੱਲ ਆਉਣਾ ਸਟਾਰਟ ਕਰ ਦਿੰਦੀਆਂ ਹਨ, ਅਤੇ ਇਸ ਬਨਸਪਤੀ ਜਾਂ ਇੱਥੇ ਚੱਲਣਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਨੈਕਸਟ ਕੁਐਸਚਨ, ਭਾਰਤ ਵਿੱਚ ਮਾਨਸੂਨ ਰੁੱਤ ਕਿਹੜੇ ਤੋਂ ਕਿਹੜੇ ਮਹੀਨੇ ਤੱਕ ਹੁੰਦੀ ਹੈ? ਉਹ ਹੁੰਦੀ ਹੈ ਜੀ, ਮੱਧ ਜੂਨ ਤੋਂ ਸਤੰਬਰ ਤੱਕ। ਨੈਕਸਟ ਕੁਐਸਚਨ, ਨੈਕਸਟ ਚੈਪਟਰ ਹੈਗਾ ਹੈ ਪ੍ਰਾਚੀਨ ਇਤਿਹਾਸ ਦਾ ਅਧਿਐਨ। ਫਸਟ ਕੁਐਸਚਨ, ਇਤਿਹਾਸ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਆਨਸਰ, ਹੈਰੋਡੋਟਸ ਨੂੰ। ਨੈਕਸਟ, ਜਿਸ ਕਾਲ ਦਾ ਸਾਡੇ ਕੋਲ ਲਿਖਤੀ ਵੇਰਵਾ ਨਹੀਂ ਹੈ ਉਸ ਕਾਲ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਪੂਰਵ ਇਤਿਹਾਸ ਕਾਲ ਕਿਹਾ ਜਾਂਦਾ ਹੈ, ਪੂਰਵ ਇਤਿਹਾਸ ਕਾਲ। ਨੈਕਸਟ, ਜਿਨ੍ਹਾਂ ਤੱਥਾਂ ਤੋਂ ਸਾਨੂੰ ਪ੍ਰਾਚੀਨ ਮਨੁੱਖ ਦੀ ਕਹਾਣੀ ਜਾਣਨ ਵਿੱਚ ਸਹਾਇਤਾ ਮਿਲਦੀ ਹੈ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਇਤਿਹਾਸ ਦੇ ਸਰੋਤ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਪੁਸਤਕਾਂ ਸਾਹਿਤਿਕ ਸਰੋਤ ਅਤੇ ਪ੍ਰਾਚੀਨ ਖੰਡਰ ਵਸਤਾਂ ਆਦਿ ਕਿਹੜੇ ਸਰੋਤ ਅਖਵਾਉਂਦੀਆਂ ਹਨ? ਆਨਸਰ ਹੈ, ਪੁਰਾਤਵ ਸਰੋਤ। ਨੈਕਸਟ ਕੁਐਸਚਨ, ਰਮਾਇਣ ਦੀ ਰਚਨਾ ਕਿਸਨੇ ਕੀਤੀ? ਆਨਸਰ ਹੈ, ਮਹਾਰਿਸ਼ੀ ਵਾਲਮੀਕਿ ਜੀ ਨੇ। ਨੈਕਸਟ ਕੁਐਸਚਨ, ਪ੍ਰਾਚੀਨ ਕਾਲ ਵਿੱਚ ਮਨੁੱਖ ਕਿੱਥੇ ਰਹਿੰਦਾ ਸੀ? ਆਨਸਰ, ਗੁਫਾਵਾਂ ਵਿੱਚ। ਨੈਕਸਟ, ਇਤਿਹਾਸ ਕਿਸਦਾ ਅਧਿਐਨ ਹੈ? ਇਤਿਹਾਸ ਅਤੀਤ ਦਾ ਅਧਿਐਨ ਹੈ। ਨੈਕਸਟ, ਕੌਟਲਿਆ ਨੇ ਕਿਹੜੀ ਕਿਤਾਬ ਲਿਖੀ? ਕੌਟਲਿਆ ਨੇ ਅਰਧ ਸ਼ਾਸਤਰ ਨਾਂ ਦੀ ਕਿਤਾਬ